सो हो गया अपना व्लॉगिंग सेटअप तैयार। सुरमा अखां विच पाया ना कर की गल वे भाई सौ सवाल तू खाया ना कर। की गल वे सो व्हाट्सअप गाइस की हाल है ਤੁਹਾਡੇ ਸਾਰਿਆਂ ਦਾ। तो बड़ी देर बाद मैं कैमरा फेस करता ਪਿਆ ਆ, ਇਸ ਕਰਕੇ ਥੋੜੀ ਬਹੁਤ ਮਿਸਟੇਕ ਹੋਊਗੀ, ਉਹਨੂੰ ਤੁਸੀਂ ਇਗਨੋਰ ਕਰੋ ਤੇ ਚੱਲਦੇ ਆਪਾਂ ਵੀਡੀਓ ਵੱਲ। ਤੁਹਾਨੂੰ ਥੰਬਨੇਲ ਤੋਂ ਪਤਾ ਚੱਲ ਹੀ ਗਿਆ ਹੋਣਾ ਕਿ ਇਹ ਵੀਡੀਓ ਕਿਸ ਕਰਕੇ ਆ। ਮੈਂ ਆਪਣਾ ਨਵਾਂ ਵਲੌਗਿੰਗ ਸੈਟਅਪ ਬਾਏ ਕੀਤਾ ਆ, तो वो ਤੁਹਾਨੂੰ ਮੈਂ ਦਿਖਾਣਾ ਚਾਹੁੰਦਾ ਆ। ਮੈਂ ਵਲੌਗਿੰਗ 2018 ਚ ਸਟਾਰਟ ਕਰਨਾ ਚਾਹੁੰਦਾ ਸੀ, ਪਰ ਉਹ ਕੋਈ ਪ੍ਰੋਬਲਮਸ ਕਰਕੇ ਸਟਾਰਟ ਨਹੀਂ ਕਰ ਪਾਇਆ। ਕੋਈ ਗੱਲ ਨਹੀਂ, ਆਪਾਂ 2019 ਚ ਪੂਰੀ ਧੱਕ ਪਾ ਲੈਣੀ ਆ, ਬਸ ਤੁਸੀਂ ਸਪੋਰਟ ਕਰਨਾ। ਓਕੇ, ਤੇ ਚੱਲਦੇ ਆਪਣਾ ਸੈਟਅਪ। तो सब तो पहले आंदा है माइक। ये देख सकते हो माइक, क्योंकि व्लॉगिंग 'ਚ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਆ ਤੁਹਾਡੀ ਵੌਇਸ। ਜਿੰਨੀ ਕਿ ਤੁਹਾਡੀ ਵੌਇਸ ਨਹੀਂ ਸਾਫ਼ ਹੋਊਗੀ ਉਹਨੇ ਜਿਕਰ ਦੇਖਣ ਵਾਲੇ ਨੂੰ ਮਜ਼ਾ ਨਹੀਂ ਆਣਾ। ਸੋ ਆ ਮੇਰੇ ਕੋਲ ਮਾਈਕ ਆ ਬੋਇਆ ਦਾ BY-MM1। ਤੁਸੀਂ ਦੇਖ ਸਕਦੇ ਹੋ, ਖੋਲਦੇ ਆ ਇਹਨੂੰ, ਦੇਖਦੇ ਕੀ ਆ ਇਹ 'ਚ। ਇਹ 'ਚ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਂਦਾ ਆ ਇਹ ਮਾਈਕ, ਠੀਕ ਆ। ਇਹ ਉੱਪਰ ਇਹਨੂੰ ਕੱਪੜੇ ਪਵਾਏ ਦੇ ਆ, ਇਹਦੇ ਕੱਪੜੇ ਲਾ ਕੇ ਤੁਹਾਨੂੰ ਦਿਖਾਉਂਦੇ। ਆ ਦੇਖੋ, ਇਹ ਆ ਮੇਨ ਮਾਈਕ। ਇਹ ਤੁਹਾਡੇ ਹੁੰਦਾ ਆ, ਮਤਲਬ ਜਿੱਦਾਂ 에ਅਰ ਦੀ ਆਵਾਜ਼ ਆ ਜਾਂਦੀ ਆ ਉਹਨੂੰ ਕੱਟ ਦਿੰਦਾ ਵਿੱਚੋਂ, ਜਿੱਦਾਂ ਨੋਇਸ ਆਉਂਦੀ ਬੈਕਗਰਾਊਂਡ ਨੋਇਸ, ਉਹਨੂੰ ਸਾਰਾ ਕੱਟ ਦਿੰਦਾ, ਤਾਂ ਕਿ ਇਹਨੂੰ ਇਹ 'ਚ ਪਾ ਕੇ ਰੱਖੀਦਾ। ਸੋ ਵਧੀਆ ਹੈ, ਬੋਇਆ ਦੇ ਮਾਈਕ ਨਾਲ ਮਿਲਦਾ ਆ। ਰੋਡ ਦਾ ਮਾਈਕ ਜੇ ਆਪਾਂ ਲਈਏ, ਰੋਡ ਦੇ ਮਾਈਕ ਨਾਲ ਸਾਨੂੰ ਅਲੱਗ ਲੈਣਾ ਪੈਂਦਾ, ਅਲੱਗ ਬਾਏ ਕਰਨਾ ਪੈਂਦਾ। ਸੋ ਇਹ ਨਾਲ ਆਪਾਂ ਨੂੰ ਮਿਲਦੀ ਆ ਇਹ ਇੱਕ ਲੀਡ। ਇਹ ਆ ਕੈਮਰੇ ਵਾਸਤੇ, ਤੁਸੀਂ ਦੇਖ ਸਕਦੇ ਹੋ। ਇਹ ਆ ਕੈਮਰੇ ਦੀ ਲੀਡ। ਇੱਕ ਇਹ ਆ ਆਪਣੇ ਫੋਨ ਨਾਲ ਅਟੈਚ ਕਰਨ ਵਾਸਤੇ। ਸੋ ਇਹ ਆ ਮੇਨ ਚੀਜ਼, ਠੀਕ ਆ। ਇਹ ਆ ਨਾਲ ਕਨੈਕਟ ਕਰਨ ਵਾਸਤੇ, ਜਿੱਦਾਂ ਆਪਾਂ ਕੈਮਰੇ ਤੇ ਲਾਣਾ, ਕੈਮਰੇ ਤੇ ਮਾਊਂਟ ਕਰਨਾ, ਇਹਨੂੰ ਆਪਾਂ ਅਰਮਾਨ ਨਾਲ ਕੈਮਰੇ ਦੇ ਵਿੱਚ ਅਟੈਚ ਕਰਕੇ ਇਹਨੂੰ ਕਰ ਸਕਦੇ ਆ। ਸੋ ਇਹਨੂੰ ਮੈਂ ਦੱਸਦਾ ਤੁਹਾਨੂੰ ਕਿੱਦਾਂ ਆਪਾਂ ਇਹਦੇ ਵਿੱਚ ਲਾਣਾ। ਆ ਦੇਖੋ, ਇਹ ਆ, ਇਹਨੂੰ ਆਪਾਂ ਅਰਮਾਨ ਨਾਲ ਥੋੜਾ ਜਿਹਾ ਜ਼ੋਰ ਲੱਗੂਗਾ। ਇਹ ਲੱਗ ਗਿਆ, ਤੁਸੀਂ ਦੇਖ ਸਕਦੇ ਹੋ, ਠੀਕ ਆ, ਲੱਗ ਗਿਆ। ਓਕੇ ਆ। ਇਹਨਾਂ ਸਾਨੂੰ ਇੱਕ ਬੈਗ ਵੀ ਮਿਲਦਾ ਹੈ ਇਹਦੀ ਮਤਲਬ ਪ੍ਰੋਟੈਕਸ਼ਨ ਵਾਸਤੇ, ਤੁਸੀਂ ਦੇਖ ਸਕਦੇ ਹੋ। ਓਕੇ, ਸੋ ਨੈਕਸਟ ਚੀਜ਼ ਮੇਰੀ ਆਪਣੇ ਕੋਲ ਆ ਜਾਂਦਾ ਹੈ ਗੁਰੀਲਾ ਪੋਡ। ਬਹੁਤ ਘੈਂਟ ਆ। ਮੈਨੂੰ ਇਹਦੀ ਇੱਕ ਚੀਜ਼ ਬਹੁਤ ਵਧੀਆ ਲੱਗੀ, ਇਹਨੂੰ ਕੈਮਰੇ ਨੂੰ ਇੱਦਾਂ ਲਗਾ ਕੇ ਨਾ ਇਹਨੂੰ ਇੰਝ ਕੱਸਣਾ ਪੈਂਦਾ, ਠੀਕ ਆ। ਆਪਾਂ ਨੂੰ ਇਹ 'ਚ ਹੈਗਾ ਨਹੀਂ ਕੋਈ ਪ੍ਰੋਬਲਮ। ਇਹ 'ਚ ਇਹਨਾਂ ਨੇ ਮਾਊਂਟ ਦਿੱਤਾ ਦਾ ਆ, ਇਹ ਬਟਨ ਆ, ਠੀਕ ਆ। ਇਹਨੂੰ ਦਬਾਓ, ਇਹ ਮਾਊਂਟ ਬਾਹਰ ਨਿਕਲ ਜਾਣਾ। ਇਹਨੂੰ ਰੁਮਾਨ ਨਾਲ ਆਪਣਾ ਕੈਮਰੇ 'ਤੇ ਲਗਾਓ, ਕੈਮਰੇ ਦੇ ਆ ਥੱਲੇ ਦਿੱਤਾ ਹੁੰਦਾ ਮਾਊਂਟ, ਇਹਦੇ ਵਿੱਚ ਲਗਾਉਣਾ ਆ। ਇਸ ਤੋਂ ਬਾਅਦ ਆਪਾਂ ਸਿੰਪਲੀ ਇਹਨੂੰ ਕੀ ਕਰਨਾ, ਗੇ ਲੱਗ ਗਿਆ, ਠੀਕ ਆ। ਸਿੰਪਲੀ ਆਪਣਾ ਸੈਟਅਪ ਬਣ ਗਿਆ। ਹੁਣ ਮਾਈਕ ਤੁਹਾਨੂੰ ਮੈਂ ਦਿਖਾਉਂਦਾ, ਆਪਣਾ ਮਾਈਕ ਲੱਗੂਗਾ ਹੁਣ ਇਹਦੇ ਉੱਪਰ ਮਾਈਕ ਲੱਗਣਾ, ਠੀਕ ਆ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਆ ਆਪਣਾ ਮਾਊਂਟ ਦਿੱਤਾ ਦਾ ਆ ਸਲਾਈਡਿੰਗ ਵਾਸਤੇ ਆ, ਤੇ ਬਸ ਆਪਾਂ ਥੋੜਾ ਇਹਨਾਂ ਨੂੰ ਕਲਿੱਕ ਕਰਨਾ, ਲੱਗ ਗਿਆ ਮਾਈਕ, ਠੀਕ ਆ। ਤੇ ਆ ਆਪਣਾ ਨਟ ਹੈ, ਇਹਨੂੰ ਕੱਟ ਦੇਣਾ। ਇਹ ਲੀਡ ਆ, ਬਾਅਦ ਚੋਂ ਲੀਡ ਆਪਾਂ ਚ ਲਗਾਣੀ ਆ, ਦੇਖ ਸਕਦੇ ਤੁਸੀਂ, ਲਗਾਈ। ਬਾਅਦ ਚ ਕੈਮਰੇ ਦੇ ਨਾ ਇੱਧਰਲੇ ਪਾਸੇ ਆਪਾਂ ਨੂੰ ਦਿੱਤੇ ਦੇ ਇਹਦੇ ਮਾਊਂਟ, ਤੁਸੀਂ ਦੇਖ ਸਕਦੇ ਹੋ। ਇੱਥੇ ਮਾਈਕ ਬਤਾਇਆ, ਮਾਈਕ ਲਿਖਿਆ ਵੀ ਹੋਣਾ ਇੱਥੇ, ਆਪਾਂ ਇਹਨੂੰ ਇੱਥੇ ਲਗਾਤਾ। ਸੋ ਹੋ ਗਿਆ ਆਪਣਾ ਵਲੌਗਿੰਗ ਸੈਟਅਪ ਤਿਆਰ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ। ਤੁਹਾਨੂੰ ਮੈਂ ਆਪਣੀ ਵੌਇਸ ਸੁਣਾਉਂਦਾ, ਇਹ 'ਚੋਂ ਕਿੱਦਾਂ ਦੀ ਲੱਗਦੀ ਆ। ਸੋ ਇਹ ਜਿਹੜੀ ਵੌਇਸ ਆ, ਇਹ ਤੁਸੀਂ ਮੇਰੇ ਨਵੇਂ ਵਲੌਗਿੰਗ ਸੈਟਅਪ 'ਚ ਦੇਖਦੇ ਪਏ ਹੋ। ਤੁਸੀਂ ਮਾਈਕ ਦੀ ਕੁਆਲਿਟੀ ਆਪ ਹੀ ਚੈੱਕ ਕਰ ਸਕਦੇ ਹੋ, ਕਿੰਨੇ ਚੀਪ ਪ੍ਰਾਈਸ 'ਚ ਤੁਹਾਨੂੰ ਕਿੰਨੀ ਵਧੀਆ ਕੁਆਲਿਟੀ ਮਿਲਦੀ ਪਈ ਹੈ ਮਾਈਕ ਦੀ। ਸੋ ਰੋਡ ਵਰਗੀ ਤਾਂ ਨਹੀਂ ਮਿਲਦੀ ਪਈ ਆ, ਬਾਕੀ ਔਸਮ ਆ। ਸੋ ਭਾਈ ਆਪਣੇ ਜਿਨ੍ਹਾਂ ਕੋਲ ਕੈਮਰਾ ਨਹੀਂ ਗਾ, ਠੀਕ ਆ, ਉਹਨਾਂ ਵਾਸਤੇ ਆਪਣੇ ਕੋਲ ਜੁਗਾੜ ਹੀਗਾ, ਉਹ ਕੋਈ ਗੱਲ ਹੀ ਨਹੀਂ। ਆਪਾਂ ਦੇਖੋ, ਇਹ ਨਾਲ ਆਪਾਂ ਨੂੰ ਮਿਲਿਆ ਆ ਇਹ ਮਾਊਂਟ, ਠੀਕ ਆ। ਇਹ ਮਾਊਂਟ ਮਿਲਿਆ ਹੈ, ਆਪਾਂ ਕੈਮਰੇ ਤੋਂ ਇਹਨੂੰ ਲਗਾਉਣਾ ਹੈ। ਹੁਣ ਇਹ ਆ ਥੱਲੇ ਮਾਊਂਟ ਹੀ ਸੀ ਜਿਹੜਾ ਆ ਗੋਰੀਲਾ ਪੋਡ ਦਾ, ਇਹਨੂੰ ਆਪਾਂ ਲਾਇਆ, ਠੀਕ ਹੈ। ਇਹਨੂੰ ਆਪਾਂ ਹੁਣ ਇਸ 'ਚ ਫਿੱਟ ਕਰ ਦੇਣਾ। ਇਹ ਆਪਣਾ ਸਿੰਪਲ ਜਿਹੜਾ ਸੈਲਫੀ ਸਟਿਕ ਦੇ ਉੱਪਰ ਲੱਗਾ ਹੁੰਦਾ ਆ, ਉਹ ਵਾਲਾ ਮਾਊਂਟ ਆ। ਤੇ ਇਹਦੇ ਉੱਪਰ ਇੱਕ ਗੱਲ ਆ, ਪਰ ਆਪਣਾ ਮਾਈਕ ਨਹੀਂ ਲੱਗ ਸਕਦਾ,
ਉਹ ਗੱਲ ਨਹੀਂ, ਓਲੀ ਵੀ ਆਪਣੇ ਕੋਲ ਇੱਕ ਜਗਾੜ ਹੀ ਹੈ ਆਪਾਂ, ਮੈਂ ਤੁਹਾਨੂੰ ਲਿੰਕ ਦੇ ਦੂੰਗਾ ਡਿਸਕ੍ਰਿਪਸ਼ਨ 'ਚ। ਇਹਦੇ ਉੱਪਰ ਨਾ ਮਾਊਂਟ ਮਿਲਦਾ ਇੱਕ, ਉਹ ਤੁਸੀਂ ਫੈਬਰਿਕ ਨਾਲ ਲਾ ਕੇ ਇਹਦੇ ਉੱਪਰ ਆਪਣਾ ਮਾਈਕ ਵੀ ਮਾਊਂਟ ਕਰ ਸਕਦੇ ਹੋ। ਇਹ ਤੁਹਾਨੂੰ ਜਿੰਨੀਆਂ ਵੀ ਚੀਜ਼ਾਂ ਮੈਂ ਦਿਖਾਉਂਦੇ ਇਹਨਾਂ ਸਾਰਿਆਂ ਦਾ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਕੋਈ ਗੱਲ ਨਹੀਂ। ਆਪਣਾ ਚਿਮਚਾ ਕਿੱਥੇ ਹੈ ਯਾਰ, ਮੈਂ ਐਵੇਂ ਹੱਥ ਨਾਲ ਕਸੀ ਆਉਂਦਾ। ਆਪ ਕੋਲ ਚਿਮਚਾ, ਜਿਸ ਕੋ ਪੇਚ ਕਸ ਨਾ ਹੋਵੇ ਕੋਈ ਗੱਲ ਹੀ ਨਹੀਂ, ਆਪਾਂ ਚਿਮਚੇ ਨਾਲ ਕੱਸ ਦੇ। ਆ ਦੇਖੋ ਤੁਸੀਂ ਲੱਗ ਗਿਆ। ਮਾਨ ਨਾਲ ਆਪਾਂ ਇਹਨੂੰ ਮਾਊਂਟ ਕਰਨਾ ਇੱਥੇ, ਹੋ ਗਿਆ। ਆਪਣਾ ਫੋਨ ਫੜਿਆ, ਠੀਕ ਆ, ਮਾਨ ਨਾਲ ਲਗਾਇਆ ਉੱਪਰ। ਜੇ ਤੁਸੀਂ ਮਾਈਕ ਯੂਜ਼ ਕਰਨਾ ਚਾਹੁੰਦੇ ਹੋ ਆਪਣਾ ਬਸ ਸਿੰਪਲੀ ਮਾਈਕ ਅਟੈਚ ਕਰਨਾ ਤੇ ਉੱਪਰ ਆਪਣਾ ਜਿਹੜਾ ਤੁਹਾਨੂੰ ਮੈਂ ਲਿੰਕ ਦੇ ਦਿੱਤਾ ਦਾ ਡਿਸਕ੍ਰਿਪਸ਼ਨ 'ਤੇ ਤੁਸੀਂ ਦੇਖ ਲਓ, ਉਹਨੂੰ ਬਸ ਫੈਬਰਿਕ ਨਾਲ ਲਗਾਉਣਾ, ਆਪਣਾ ਜਗਾੜ ਜਿਹਾ ਲਾਉਣਾ ਆ। ਬਸ ਸਿੰਪਲੀ ਤੁਸੀਂ ਇਹਨਾਂ ਵਲੌਗ ਕਰ ਸਕਦੇ ਹੋ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਮੇਰੇ ਵਲੌਗ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਨੂੰ ਦਬਾ ਦਿਓ। ਸੋ ਜਿੰਨੀਆਂ ਵੀ ਤੁਹਾਨੂੰ ਮੈਂ ਚੀਜ਼ਾਂ ਦਿਖਾਈ ਇਹਨਾਂ ਸਾਰਿਆਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਸੋ ਮਿਲਦੇ ਆ ਨੈਕਸਟ ਵਲੌਗ 'ਚ।